ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ 2 ਕਲਰ ਦਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 4-4 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 2 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਆਪਾਂ ਡਿਜ਼ਾਈਨ ਬਣਾਉਣਾ। ਜਿਸ ਤਰ੍ਹਾਂ ਆਪਣੇ ਬਾਰਡਰ ਤੋਂ ਬਾਅਦ ਇਹ ਵਾਲਾ ਡਿਜ਼ਾਈਨ ਸਟਾਰਟ ਕੀਤਾ ਉਸ ਤਰ੍ਹਾਂ ਹੀ ਮੈਂ ਤੁਹਾਨੂੰ ਇੱਥੋਂ ਸਟਾਰਟ ਕਰਨਾ ਦੱਸੂਗੀ। ਪਹਿਲੀ ਸਿਲਾਈ ਸਿੱਧੀ ਸਾਈਡ ਪਹਿਲਾ ਕੁੰਡਾ ਉਲਟਾ ਬੁਣਾਂਗੇ। ਤੁਸੀਂ ਉਲਟਾ ਬੁਣੋ ਚਾਹੇ ਸਿੱਧਾ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਚਾਹੇ ਬਿਨਾਂ ਬੁਣਿਆ ਉਤਾਰੋ। ਧਾਗਾ ਦੂਸਰੀ ਸਾਈਡ ਤੁਸੀਂ ਸਾਰੀ ਸਿਲਾਈ ਸਿੱਧੀ ਬੁਣ ਕੇ ਕੰਪਲੀਟ ਕਰਨੀ ਹੈ। ਇਸ ਤਰ੍ਹਾਂ ਧਾਗਾ ਦੂਸਰੀ ਸਾਈਡ ਰੱਖ ਕੇ ਸਿੱਧੀ ਬੁਣ ਕੇ ਕੰਪਲੀਟ ਕਰਨੀ ਹੈ। ਦੂਸਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਨੀ ਹੈ। ਤੀਸਰੀ ਸਿਲਾਈ ਸਿੱਧੀ ਸਾਈਡ ਪਹਿਲਾ ਕੁੰਡਾ ਉਲਟਾ ਬੁਣਾਂਗੇ। ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ ਬੁਣਾਂਗੇ। 1 2 ਇੱਕ ਕੁੰਡਾ ਮੂਹਰਲਾ ਉਲਟਾ ਬੁਣਿਆ, 2 ਕੁੰਡੇ ਸਿੱਧੇ। ਸਿੱਧਾ ਕੁੰਡਾ ਬੁਣਨ ਤੋਂ ਬਾਅਦ 'ਚ ਇਹ ਦੇਖੋ ਜਿੱਥੋਂ ਆਪਾਂ ਨੇ ਇਹ ਵਾਲਾ ਕਲਰ ਸਟਾਰਟ ਕੀਤਾ, ਇੱਥੇ ਇਹ ਵਾਲਾ ਜਿਹੜਾ ਹੋਲ ਆ ਇਹਦੇ ਵਿੱਚ ਨਾ ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਇਸ ਨੂੰ ਲੂਜ਼ ਰੱਖਾਂਗੇ। 4 ਕੁੰਡੇ ਸਿੱਧੇ ਬਣਾਂਗੇ। 1 2 3 4 ਉਸੇ ਹੋਲ ਦੇ ਵਿੱਚ ਦੁਬਾਰਾ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਹੋਰ ਬਣਾਵਾਂਗੇ ਤੇ ਇਸ ਨੂੰ ਵੀ ਇਸ ਤਰ੍ਹਾਂ ਕਰਕੇ ਲੂਜ਼ ਕਰ ਲਵਾਂਗੇ। ਤੇ ਇੱਕ ਐਕਸਟਰਾ ਕੁੰਡਾ ਹੈ ਇੱਥੋਂ ਹੀ ਇਹ ਵਾਲੀ ਜਗ੍ਹਾ ਤੇ ਦੇਖੋ, ਇੱਥੋਂ ਆਪਣੇ ਰੈੱਡ ਕਲਰ ਲਗਾਇਆ, ਵਾਈਟ ਤੇ ਰੈੱਡ ਦੋਹਾਂ ਧਾਗਿਆਂ ਦੇ ਵਿਚਕਾਰ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਲੂਜ਼ ਰੱਖਾਂਗੇ। 4 ਕੁੰਡੇ ਸਿੱਧੇ ਬਣਾਂਗੇ। 1 2 3 4 ਉਸੇ ਜਗ੍ਹਾ ਸਿਲਾਈ ਦੁਬਾਰਾ ਪਾ ਕੇ ਇੱਕ ਐਕਸਟਰਾ ਕੁੰਡਾ ਹੋਰ ਬਣਾਵਾਂਗੇ ਤੇ ਇਸ ਨੂੰ ਵੀ ਲੂਜ਼ ਕਰ ਲਵਾਂਗੇ। ਅੱਗੇ ਇਹ ਵਾਲੀ ਜਗ੍ਹਾ ਤੋਂ ਐਕਸਟਰਾ ਕੁੰਡਾ ਬਣਾਵਾਂਗੇ, ਇਸ ਨੂੰ ਲੂਜ਼ ਕਰ ਲਵਾਂਗੇ। 4 ਕੁੰਡੇ ਸਿੱਧੇ ਬਣਾਂਗੇ। 1 2 3 4 ਉਸੇ ਜਗ੍ਹਾ ਤੋਂ ਇੱਕ ਐਕਸਟਰਾ ਕੁੰਡਾ ਹੋਰ ਬਣਾਵਾਂਗੇ ਤੇ ਇਸ ਤਰ੍ਹਾਂ ਇਹਨੂੰ ਲੂਜ਼ ਕਰ ਲਵਾਂਗੇ। ਇਹ 2 ਕੁੰਡੇ ਛੱਡ ਕੇ ਇਸ ਦੇ ਨੀਚੇ ਇਸ ਜਗ੍ਹਾ ਤੇ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। 4 ਕੁੰਡੇ ਸਿੱਧੇ ਬਣਾਂਗੇ। 1 2 3 4 ਅਗਲੇ 4 ਕੁੰਡਿਆਂ ਦੇ ਵਿਚਕਾਰ ਜਿਹੜੇ 2 ਕੁੰਡੇ ਛੱਡ ਕੇ ਇਸ ਤਰ੍ਹਾਂ ਆ ਕੇ ਵਿਚਕਾਰ ਇੱਥੋਂ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਉਸੇ ਜਗ੍ਹਾ ਤੇ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ, ਲੂਜ਼ ਕਰ ਲਵਾਂਗੇ। ਅੱਗੇ ਜਿਹੜੇ 4 ਕੁੰਡੇ ਨੇ ਇਹਨਾਂ ਦੇ ਡਿਜ਼ਾਈਨ ਬਣਾਵਾਂਗੇ। ਦੂਸਰੇ ਕੁੰਡੇ ਦੇ ਵਿਚਕਾਰ ਇਸ ਤਰ੍ਹਾਂ ਆ ਕੇ ਇਸ ਜਗ੍ਹਾ ਤੇ ਸਿਲਾਈ ਪਾ ਕੇ ਇੱਕ
ਐਕਸਟਰਾ ਕੁੰਡਾ ਬਣਾਵਾਂਗੇ, 4 ਕੁੰਡੇ ਸਿੱਧੇ ਬਣਾਂਗੇ, 1 2 3 4। ਇਸੇ ਜਗ੍ਹਾ ਤੇ ਦੁਬਾਰਾ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ ਤੇ ਇਸ ਨੂੰ ਲੂਜ਼ ਕਰ ਲਵਾਂਗੇ। 2 ਕੁੰਡੇ ਸਿੱਧੇ, ਲਾਸਟ ਦਾ ਕੁੰਡਾ ਉਲਟਾ। ਚੌਥੀ ਸਿਲਾਈ ਉਲਟੀ ਸਾਈਡ, ਜੋ ਕੁੰਡਾ ਆਪਾਂ ਨੇ ਐਕਸਟਰਾ ਬਣਾਇਆ ਉਸ ਨੂੰ ਬਿਨਾਂ ਬੁਣੇ ਉਤਾਰਦੇ ਜਾਵਾਂਗੇ, ਬਾਕੀ ਕੁੰਡਿਆਂ ਨੂੰ ਉਲਟੇ ਬੁਣਦੇ ਜਾਵਾਂਗੇ। ਦੇਖੋ ਇਸ ਤਰ੍ਹਾਂ 4 ਕੁੰਡੇ ਉਲਟੇ ਬੁਣਾਂਗੇ, 2 ਕੁੰਡੇ ਬਿਨਾਂ ਬੁਣੇ ਉਤਾਰਾਂਗੇ ਜੋ ਆਪਣੇ ਐਕਸਟਰਾ ਬਣਾਏ ਨੇ। ਦੇਖੋ 4 ਕੁੰਡੇ ਉਲਟੇ, 2 ਕੁੰਡੇ ਬਿਨਾਂ ਬੁਣੇ ਉਤਾਰਾਂਗੇ ਜੋ ਐਕਸਟਰਾ ਬਣਾਏ ਹੋਏ ਨੇ। 4 ਕੁੰਡੇ ਉਲਟੇ, 2 ਕੁੰਡੇ ਐਕਸਟਰਾ ਬਣਾਏ ਹੋਏ ਬਿਨਾਂ ਬੁਣੇ ਉਤਾਰਾਂਗੇ, 4 ਕੁੰਡੇ ਉਲਟੇ ਬੁਣਾਂਗੇ, 2 ਕੁੰਡੇ ਜਿਹੜੇ ਐਕਸਟਰਾ ਬਣਾਏ ਹੋਏ ਨੇ ਬਿਨਾਂ ਬੁਣੇ ਉਤਾਰਾਂਗੇ, 4 ਕੁੰਡੇ ਉਲਟੇ, 1 ਕੁੰਡਾ ਜਿਹੜਾ ਐਕਸਟਰਾ ਬਣਾਇਆ ਹੋਇਆ ਬਿਨਾਂ ਬੁਣੇ ਉਤਾਰਾਂਗੇ, 3 ਕੁੰਡੇ ਉਲਟੇ। ਪੰਜਵੀਂ ਸਿਲਾਈ ਦੂਸਰੇ ਕਲਰ ਨਾਲ ਬਣਾਵਾਂਗੇ। ਇੱਕ ਕਲਰ ਦੀਆਂ ਸਿਰਫ 4 ਸਿਲਾਈਆਂ ਬਣਦੀਆਂ ਨੇ। ਪਹਿਲਾ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ, ਜਦੋਂ ਆਪਣੇ ਰੈੱਡ ਕਲਰ ਲਗਾਇਆ ਸੀ 2 ਕੁੰਡੇ ਆਪਣੇ ਉਲਟੇ ਬੁਣੇ ਸੀ, ਸਿੱਧੇ ਬੁਣੇ ਸੀ, ਇਹਨਾਂ ਨੂੰ ਵੀ ਇਸ ਵਾਰੀ ਸਿੱਧੇ ਬੁਣਾਂਗੇ। 1 2 ਤੇ ਇਸ ਕੁੰਡੇ ਨੂੰ ਜਿਹੜਾ ਐਕਸਟਰਾ ਬਣਾਇਆ ਹੋਇਆ ਉਲਟਾ ਕੇ ਇਸ ਤਰ੍ਹਾਂ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਬੈਕ ਸਾਈਡ ਤੋਂ, 2 ਕੁੰਡੇ ਸਿੱਧੇ ਬੁਣਾਂਗੇ, ਐਕਸਟਰਾ ਕੁੰਡੇ ਤੇ ਇੱਕ ਇਹ ਵਾਲੇ ਕੁੰਡੇ ਦਾ ਇਸ ਤਰ੍ਹਾਂ ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਅਗਲੇ ਐਕਸਟਰਾ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, 2 ਕੁੰਡੇ ਸਿੱਧੇ, 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਸ ਐਕਸਟਰਾ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, 2 ਕੁੰਡੇ ਸਿੱਧੇ ਬੁਣਾਂਗੇ, ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, 2 ਕੁੰਡੇ ਸਿੱਧੇ, ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਪਿੱਛੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, 2 ਕੁੰਡੇ ਸਿੱਧੇ, ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਲਾਸਟ ਤੇ 3 ਕੁੰਡੇ ਰਹਿ ਜਾਣਗੇ, ਇਹਨਾਂ 'ਚ 2 ਕੁੰਡੇ ਸਿੱਧੇ ਤੇ ਲਾਸਟ ਵਾਲਾ ਕੁੰਡਾ ਉਲਟਾ। 6ਵੀਂ ਸਿਲਾਈ ਉਲਟੀ ਸਾਈਡ, ਸਾਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਸੱਤਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ। ਜਦੋਂ ਆਪਣੇ ਰੈੱਡ ਕਲਰ ਦਾ ਡਿਜ਼ਾਈਨ ਸਟਾਰਟ ਕੀਤਾ ਸੀ, ਕਲਰ ਲਗਾਇਆ ਸੀ, ਉਦੋਂ ਆਪਣੇ 2 ਕੁੰਡੇ ਉਲਟੇ ਬੁਣੇ ਸੀ, ਜਾਣੀ ਕਿ ਇਹ 2 ਕੁੰਡੇ ਛੱਡ ਕੇ ਇਹ 4 ਕੁੰਡਿਆਂ 'ਤੇ ਆਪਣੇ ਡਿਜ਼ਾਈਨ ਬਣਾਇਆ ਸੀ। ਇਸ ਵਾਰ ਹੁਣ ਆਪਾਂ ਨੇ ਇਹ 4 ਕੁੰਡਿਆਂ 'ਤੇ ਡਿਜ਼ਾਈਨ ਬਣਾਉਣਾ। 1 2 ਇਹ 2 ਕੁੰਡਿਆਂ ਦੇ ਵਿਚਕਾਰ ਆ ਕੇ ਇਸ ਤਰ੍ਹਾਂ ਜਿੱਥੋਂ ਇਹ ਆਪਣੇ ਵਾਈਟ ਕਲਰ ਲਗਾਇਆ ਇੱਥੇ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ, 4 ਕੁੰਡੇ ਸਿੱਧੇ ਬੁਣਾਂਗੇ। ਦੁਬਾਰਾ ਇਸੇ ਜਗ੍ਹਾ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ ਤੇ ਇਹਨੂੰ ਇਸ ਤਰ੍ਹਾਂ ਕਰਕੇ ਲੂਜ਼ ਕਰ ਲਵਾਂਗੇ ਤੇ ਅਗਲੇ 4 ਕੁੰਡਿਆਂ ਦੇ ਡਿਜ਼ਾਈਨ ਬਣਾਵਾਂਗੇ। ਇਹਨਾਂ ਦੇ ਵਿਚਕਾਰ ਆ ਕੇ ਇਸ ਤਰ੍ਹਾਂ ਜਿੱਥੋਂ ਵਾਈਟ ਕਲਰ ਸਟਾਰਟ ਕੀਤਾ ਇੱਥੇ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ, 4 ਕੁੰਡੇ ਸਿੱਧੇ ਬੁਣਾਂਗੇ।
इसी जगह दोबारा सिलाई पा के एक एक्स्ट्रा कुंडा बनावांगे ते लूज करांगे। ਹੁਣ ਇਹ वाली 4 कुंडियां ਦੇ डिजाइन बनाना, ये 2 कुंडियां ਦੇ ਵਿਚਕਾਰ ਆ ਕੇ इस तरह इत्थे सिलाई पा के एक एक्स्ट्रा कुंडा बनावांगे, 4 कुंडे सीधे बनांगे। दोबारा इसी जगह ते सिलाई पा के एक एक्स्ट्रा कुंडा बनावांगे, अगले 4 कुंडियां दे विचकार इस तरह देखो 1 2 कुंडे छड्ड के इस तरह विचकार आके सिलाई पा के एक्स्ट्रा कुंडा बनावांगे, 4 कुंडे सीधे बनांगे। दोबारा इसे होल दे विच सिलाई पा के एक्स्ट्रा कुंडा बनावांगे, अगले 4 कुंडियां दे विचकार आ देखो इस तरह सिलाई पा के एक एक्स्ट्रा कुंडा बनावांगे, 4 कुंडे सीधे बनांगे। दोबारा उसी जगह सिलाई पा के एक एक्स्ट्रा कुंडा बनावांगे, अगले 4 कुंडियां दे विचकार इस तरह आके इत्थे सिलाई पा के एक एक्स्ट्रा कुंडा बनावांगे, 4 कुंडे सीधे बनांगे। दोबारा उसी जगह सिलाई पा के एक एक्स्ट्रा कुंडा बनावांगे, लास्ट का कुंडा उल्टा बनांगे। 8वीं सिलाई उल्टी साइड जो कुंडे एक्स्ट्रा बनाए ने उन्होंने आपां बिन बुने उतारते जावांगे, बाकी सारे कुंडे उल्टे बुनते जावांगे। इन्हां 8 सिलाइयों ਨੂੰ बार-बार रिपीट करते जाओ तो एक शानदार डिज़ाइन तैयार करते जाओ। वीडियो ਨੂੰ लाइक शेयर और चैनल ਨੂੰ सब्सक्राइब जरूर करियो जी। थैंक यू।